ਅਸੀਂ ਆਕਸਫੋਰਡ ਹਸਪੀਟਲ ਦੇ ਵਿੱਚ ਪਿਛਲੇ 4 ਸਾਲਾਂ ਦੇ ਵਿੱਚ ਬਿਨਾਂ ਕਿਸੇ ਆਪਰੇਸ਼ਨ ਤੋਂ ਬਿਨਾਂ ਕਿਸੇ ਸਟੰਟ ਤੋਂ ਖੂਨ ਦਾ ਇੱਕ ਕਤਰਾ ਵਹਾਏ ਬਗੈਰ ਹੀ ਅਸੀਂ 25,000 ਤੋਂ ਜ਼ਿਆਦਾ ਪੇਸ਼ੈਂਟ ਜਿਹੜੇ ਉਹਨਾਂ ਨੂੰ ਠੀਕ ਕਰ ਸਕੇ। ਪਰ ਅਕਸਰ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਡਾਕਟਰ ਜਿਹੜਾ ਹੈ ਉਹ ਧਰਤੀ ਉੱਤੇ ਦੂਜਾ ਰੱਬ ਹੈ ਅਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ 25,000 ਹੁਣ ਤੱਕ ਜੋ ਮਰੀਜ਼ ਨੇ ਉਹ ਬਿਨਾਂ ਕੋਈ ਸਟੰਟ ਪਾਏ ਤੋਂ ਉਹ ਰਾਜੀ ਕਰ ਚੁੱਕੇ ਨੇ। ਡਾਕਟਰ ਗਿੱਲ ਇਜ਼ ਅ ਵਰਲਡ ਲੈਵਲ ਕਾਰਡੀਓਲੋਜਿਸਟ। ਟਿਲ ਨਾਉ ਹੀ ਹੈਜ਼ ਸੇਵਡ ਮੋਰ ਦੈਨ 21,000 ਪੇਸ਼ੈਂਟਸ ਫਰਮ ਹਾਰਟ ਆਪਰੇਸ਼ਨਸ ਐਂਡ ਹੀ ਟ੍ਰੀਟਡ ਦੈਮ ਵਿਦਆਊਟ ਐਨੀ ਸਟੰਟ ਔਰ ਸਰਜਰੀ। He did his education from the UK, worked in many hospitals in UK, and Oxford's super speciality hospital is the brainchild of Dr. Gill, started in 2002. They serve more than 500,000 people annually, and with the best quality and at affordable rates. ਸੋ ਅੱਜ ਮੈਂ ਜੇ ਤੁਹਾਡੇ ਸਾਹਮਣੇ ਖੜਾ ਤਾਂ ਡਾਕਟਰ ਸਾਹਿਬ ਦੀ ਬਦੌਲਤ ਖੜਾ ਹਾਂ, ਨਹੀਂ ਤਾਂ ਡਾਕਟਰਾਂ ਨੇ ਮੇਰੀ ਪਾਰਟ ਚੀਟ ਕਰਕੇ ਮੈਨੂੰ ਪਰ